غم مک گیا ہاشمی بیڑے چوں. کیا بات ہے, آدھا پیاں غم مک گیا ہاشمی ویڑے چوں, یکدم محبوب خدا دا کنا جدا آیت وانگوں اکسا توں ہویا نازل چان لیلا. واہ بھائی واہ, آ جڑے جوان بیٹھے نا بھائی, آج تو حصے کی مجلس ہے. جدا آیت وانگوں اکسا توں ہویا نازل چن, بولو لیلا دا, میں بھولیا نا, میں تھکیا نا. جدا آیت وانگوں اکسا توں ہویا نازل چن لیلا دا, آدھا پیا کیتی گل سجاد دے بابے نے, ہاتھ نپ کے حسن برادا سیدا دا مینو قاسم جم دیا دے چھوڑی بھی اکبر آن دی. واہ واہ واہ, کیا بات ہے, ادب کیتی گل سجاد دے بابے نے, ہاتھ نپ کے حسن برادا برادی داڑی تے بہت سارے کیا دے کھڑے مینو قاسم جم دیا. واہ بھائی دے چھوڑی اوہ بھی اکبر آن دی. لمبی مجلس میں پڑھن دا ذہن نہیں بنایا, آج نو محرم ہے, آج تسیاں, ذاکر پاٹ چھڑے نے بھائی ستویں نو پانی بند ہویا ہے. بابا جی میں پوری ذمہ داری نال پیا دا, ستویں نو بند نہیں ہویا, نہیں بابا نا, دو نو بند ہویا, دو نو, سات نو پانی مک گیا ہی. میں ایک عالم کو یہ گل سنی ہے, بڑا گریہ کیتا ہے. انہاں فرمایا جس ویلے پانی مکیا جی, یہ جڑیاں مشکاں ہیں نا, مشکاں یہ دا وکھرا علیحدہ خیمہ بنے ہوئے ہیں. تو سارے جانتے ہو مشک جو پانی نکل بنے نا تو ٹھڈی رہی, وہ نمی رہی ہے. جدہ ڈامی دی رات ہوئی ہے نا, بین برا اس ویلے مر گئے, جدا جناب عباس نے دوہ بھیڑ بھراواں دا ہاتھ نہ پیا اس خیمے چ گھن آئے جتھے مشکاں پیاں ہیں. عجیب منظر بنیا ہے, جتنے جتنے یتیم ہیں نا او ٹھڈیاں مشکاں اپنے سینے تے لا کے تے رو رو کے آدے بیٹھے, ہائے پیاس, ہائے اسگر, ہائے دریا, میں صدقے جاواں توڑے ایک گھٹ پانی نہ مل پویا اس اسگر نو پلا ہوا. نانے دے ٹور منجن دے بعد امام حسین علیہ السلام بہو روندے ہیں, طبیعت بھی میری ناساز ہے مگر میں کوشش کرے سا. آج تابوت برآمد ہونا ہے تو کوئی بندہ جا کھڑا نہ ہوئے جب تک میں اشارہ نہ کراں. نانے دے ٹور منجن دے بعد کیوں رونے آئے,
ਨਾਨੇ ਦੇ ਫਿਰਾਕ 'ਚ, ਨਾਨੇ ਦੇ ਹਿਜਰ 'ਚ, ਜੁਦਾਈ 'ਚ, ਮਸਜਿਦ 'ਚ ਉਵੇਂ ਨਾ ਉਤਾਰ ਹੁੰਦਿਆਂ, ਨਾਨੇ ਦੀ ਕਬਰ 'ਤੇ ਰੋਵੇ ਨਾ, ਮਾਂ ਦੇ ਕੋਲ ਉਵੇਂ ਨਾ ਉਤਾਰ ਹੋਵੇ ਨਾ, ਇੱਕੋ ਦੁਆ ਮੰਗਦਾ ਹੀ ਗਰੀਬੇ ਕਰਬਲਾ, ਮੇਰੇ ਅੱਲਾ ਮੇਰੀ ਨਾਨੇ ਤੋਂ ਬਗੈਰ ਨਿਭਦੀ ਨਹੀਂ, ਮੇਰੇ ਅੱਲਾ ਮੈਨੂੰ ਨਾਨਾ ਮਿਲਾ। ਚਿਨਿਆਉਟਾ ਲਿਓ ਇਮਾਮ ਹੁਸੈਨ ਅਲੈਹਿ ਸਲਾਮ ਦੀ ਇਹ ਹਸਰਤ ਕਦੋਂ ਪੂਰੀ ਹੋਈ? 42 ਹਿਜਰੀ 11 ਸ਼ਾਬਾਨ, ਮਦੀਨੇ ਦਾ ਸ਼ਹਿਰ, ਹੁਸੈਨ ਦਾ ਵਿਹੜਾ, ਲੈਲਾ ਦੀ ਝੋਲੀ, ਅਯਾ ਸਜਦੇ ਪਈ ਕਰਦੀ ਵਫਾ ਨਾ ਕਰੇ ਕਰਦੀ, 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 ਅਯਾ ਸਜਦੇ ਪਈ ਕਰਦੀ ਦੁਨੀਆ ਤੇ ਕਹਿੰਦੀ ਆਲੀਆ ਦੇ ਵਾਂਗੂ ਤੌਕੀਰ ਨਹੀਂ। ਕਿਆ ਮਕਾਮ ਹੈ ਅਲੀ ਦੀ ਧੀ ਦਾ? ਆਲੀਆ ਕਹਿ ਕੁਆ ਦੇ ਮੈਂ ਤਾਰੋ ਪਿਆ ਕਰਨਾ ਬਿਰਾ ਸ਼ਬੀਰ ਜਿਆਲੀ ਤੇ ਹਸਨ ਅਬੀਰ ਜਿਆਲੀ, ਬਿਰਾ ਸ਼ਬੀਰ ਜਿਆਲੀ ਤੇ ਹਸਨ ਅਬੀਰ ਜਿਆਲੀ, ਬਿਰਾ ਸ਼ਬੀਰ ਜਿਆਲੀ ਤੇ ਹਸਨ ਅਬੀਰ ਜਿਆਲੀ, ਜ਼ੈਨਬ ਜਈ ਹੋਣੀ ਜਾਗਤੇ ਕਿਸੇ ਦੀ ਹਮਸ਼ੀਰ ਨੇ। ਖੁਸ਼ੀਆਂ ਮਨਾਵੇ ਤੇ ਭੇਣਾ, ਮਈਆ ਸੁਹਾਵੇ ਤੇ ਭੇਣਾ, ਅਕਬਰ ਦੁਨੀਆ ਤੇ ਆਇਆ ਹੈ, ਅਲੀ ਅਕਬਰ ਦਾ ਬਾਬਾ ਬੜਾ ਖੁਸ਼ ਹੋਇਆ, ਕਈ ਗੁਲਾਮ ਆਜ਼ਾਦ ਕੀਤੇ ਨੇ, ਕਈ ਕਨੀਜ਼ਾਂ ਆਜ਼ਾਦ ਕੀਤੀਆਂ ਨੇ, ਵਰਜਾਈਆਂ ਮੰਗਦੀਆਂ ਰਹੀਆਂ ਨੂੰ ਹੁਸੈਨ ਝੋਲੀਆਂ ਭਰ ਕੇ ਦੇਂਦੇ ਰਹੇ, ਭੇੜਾਂ ਮੰਗਦੀਆਂ ਰਹੀਆਂ ਸ਼ਬੀਰ ਦੇਂਦੇ ਰਹੇ, ਉਹ ਚਿਨਿਓ ਟਾਲਿਓ ਜਿਹੜੀ ਭੇਣ ਦਾ ਇੰਤਜ਼ਾਰ ਕਰੇ ਦਰਿਆ, ਉਹ ਭੇਣ ਆਈ ਆਦਰਾ ਦਾ ਟਾਈਮ ਹੋਇਆ, ਮੇਰੀ ਸੈਨ ਮੁਸਲਾ ਇਬਾਦਤ ਛੋੜਿਆ ਹੈ, ਦਾਈਆਂ ਦਾ ਆਸਰਾ ਲੈ ਕੇ ਹੁਸੈਨ ਦੇ ਵੇਲੇ ਚਾ ਖੜੀਏ, ਆਵਾਜ਼ ਆਉਂਦੀ ਅਕਬਰ ਦਾ ਬਾਬਾ ਭੇਣ ਮਿਲਣ ਆਈਏ, ਆਵਾਜ਼ ਆਉਂਦੀ ਹੁਸੈਨ ਮੈਂ ਕੁਝ ਮੰਗਣ ਆਈਆਂ, ਪਹਿਲੇ ਮੁਬਾਰਕ ਦਿੰਦੀ ਆ ਸੈਯਦਾ ਦਾ ਮੈਂ ਬੜਾ ਖੁਸ਼ ਹਾਂ, ਭੇਣ ਅੱਜ ਮੇਰੇ ਕੋਲ ਕੁਝ ਮੰਗ, ਮੈਨੂੰ ਵਿਖਿਆ ਨਹੀਂ ਆ ਹੁਸੈਨ ਅੱਜ ਮੇਰੇ ਕੋਲ ਕੁਝ ਮੰਗ, ਮੈਂ ਦੇਸਾਂ ਬੀਬੀਆਂ ਦੀਆਂ ਮੰਗਾਂ ਜ਼ਰੂਰ ਦੇਸਾਂ, ਹੁਸੈਨ ਫਰਮਾਉਂਦਾ ਦੇਸਾਂ ਅੱਲਾ ਗਵਾਹ ਹੈ ਮੇਰੀ ਸੈਨ ਇੱਕ ਵਾਰੀ ਨਿਗਾਹ ਫੇਰੀਏ, ਪੂਰੇ ਵੇਲੇ 'ਚ ਨਿਗਾਹ ਫੇਰ ਕੇ ਮੇਰੀ ਸੈਨ ਦੀ ਨਜ਼ਰ ਅਕਬਰ 'ਤੇ ਰੁਕ ਗਈ, ਆਵਾਜ਼ ਆਉਂਦੀ ਹੈ ਸ਼ਬੀਰ ਅਗਰ ਮਿਹਰਬਾਨੀ ਕਰ ਲੈ ਅਯੋ ਪੁੱਤਰ ਮੈਨੂੰ ਚੜੇ, ਪੁੱਛੋ ਸੈਯਦ ਦਾ ਹੋਇਆ ਕਿਆ ਹੈ, ਰਾਤ ਦੇ ਹਨੇਰੇ ਚੰਨ ਜੈ ਸਵੇਰੇ ਦੇਵਣ ਮੁਬਾਰਕ ਹੈ ਵਸਦਾ ਵੇਲਾ ਹੁਸੈਨ ਅਕਬਰ ਨੂੰ ਚਾਇਆ ਤੇ ਭੇਣ ਦੀ ਝੋਲੀ ਪਾਇਆ।
ਵਾਹ ਭਾਈ ਵਾਹ। ਹੁਸੈਨ ਦਾ ਵਾਸਤੇ ਹੀ ਅੱਜ ਮੇਰਾ ਮੁਹਤਾਜ ਨਾ ਬਣ। ਹੌਸਲਾ ਮੇਰਾ ਬੱਚਾ, ਅਜੇ ਤਾਂ ਬਹੁਤ ਸਾਰਾ ਸਫ਼ਰ ਪਿਆ ਹੈ ਬਾਬਾ। ਇਹ ਤਾਂ ਮੈਂ ਵਸਦੇ ਦੌਰ ਦੀ ਗੱਲ ਪਿਆ ਕਰਨ। ਇਮਾਮ ਚਾਇਆ ਹੈ ਭੇਂਟ ਦੀ ਝੋਲੀ 'ਚ ਰੱਖਿਆ। ਸੈਯਦ ਦੀ ਆਵਾਜ਼ ਆਉਂਦੀ ਹੈ ਅੱਜ ਦੇ ਦੱਬਿਆ ਸੈਯਦਾਂ ਦਾ ਜਦ ਮਸ ਲੈ ਗਈ ਅਯੋ ਪੁੱਤਰ ਮੈਨੂੰ ਬੁਲਾ ਦੇਵੇ ਤੂੰ ਛੜੀ ਹਾ ਕੀਤੀ ਹੈ ਆਦੀ ਭਈਵਾਨ ਪਿੱਛਾ ਵੱਲੀਏ ਬਿਰਾ ਦੇ ਪਾਸੇ ਦੇ ਕਿਆ ਦੀਏ ਭੈਣ ਤੇ ਅਸਾਨ ਕਿਨੇ ਅਕਬਰ ਚਦਾਨ ਕਿਨੇ ਪੁੱਤਰਾਂ ਦਾ ਤੈਨੂੰ ਪੈ ਗਈਆਂ ਲੋੜਾਂ ਜੋੜੀ ਨਾ ਦੇਵਾ ਨਾਲ ਤੇ ਆਖੇ ਹਮਸ਼ੀਰ ਰੋ ਲੋ ਰੋ ਲੋ। ਚਾਹ ਕੇ ਟੁਰ ਪਈ ਹੌਸਲਾ ਬਾਬਾ ਜੀ ਹਾਂ ਹੌਸਲਾ ਅਲੀ ਦੀ ਦੀਦ ਹੌਸਲਾ ਵੇਖ ਪਿੱਛਾ ਵੱਲੀ ਹੈ ਬਿਰਾ ਦੀ ਦਾੜੀ ਚੁੰ ਆਦਿ ਖੜੀਏ ਭੇਣ ਤੇ ਸਾਲ ਕਿਨੇ ਅਕਬਰ ਚਦਾ ਮਾਂ ਭਾਈ ਤੈਨੂੰ ਪੈ ਗਈਆਂ ਲੋੜਾਂ ਲੋਕਾਂ ਲੋਕਾਂ ਚਾਹ ਕੇ ਟੁਰ ਪਈ। ਮੇਰੀਆਂ ਮਾਵਾਂ ਭੈਣਾਂ ਪਰਦੇ ਚਾਈ ਹੋਈਆਂ ਫੇਰ ਸਾਡੀਆਂ ਮਾਵਾਂ ਤੇ ਭੈਣਾਂ ਦੇ ਹੌਸਲੇ ਕੋਈ ਇਹਨਾਂ ਨੂੰ ਹੋਸ਼ ਨਹੀਂ ਇਹਨਾਂ ਦਾ ਦਿਨਾਂ ਵਿੱਚ ਸਾਡੀ ਔਲਾਦ ਕਿੱਥੇ ਹਰ ਵੇਲੇ ਗਲੀਆਂ 'ਚ ਮਾਤਮ ਕਰੇਣੀਆਂ। ਚਾਹ ਕੇ ਟੁਰੀਏ ਇੱਕ ਇੱਕ ਕਦਮ ਚਾਹੀਦੀ ਨੌ ਨੌ ਵਾਰੀ ਲੈਲਾ ਦੁੜੇ ਦੀ ਅੱਲਾ ਜਾਣੇ ਮਾਂ ਦੀ ਕਿਵੇਂ ਪਈ ਨਿਭਦੀ ਉਸ ਸਤਾਰਵੇਂ ਕਦਮ ਤੇ ਆ ਲਈ ਗਈਏ ਲੈਲਾ ਸਰ ਸਜਦੇ ਤੇ ਮੇਰੀ ਸੈਣ ਪਿੱਛਾ ਵੱਲੀ ਆਵਾਜ਼ ਆਉਂਦੀ ਹੈ ਭਰਜਾਈ ਅਗਰ ਤੇਰਾ ਦਿਲ ਨਹੀਂ ਆਪਣਾ ਪੁੱਤਰ ਬਲਾ ਖੇ ਤੇਰਾ ਕੋਈ ਪੱਥਰ ਦਾ ਦਿਲ ਹੈ ਅੱਲਾ ਗਵਾਹ ਕਾਤੇ ਕੁਰਾਨ ਚਾਹਿਆ ਲੈਲਾ ਕਾਤੇ ਅਕਬਰ ਚਾਹਿਆ ਸੈਨ ਦੇ ਪਾਸੇ ਦੀ ਠਾਸ ਅਕਬਰ ਦੇ ਪਾਸੇ ਦੇ ਅੱਗੇ ਦੀ ਖੜੀਏ ਸਬਰੀ ਨਾ ਜਾ ਚੁੱਪ ਦੀ ਮੋਰਾ ਲਾ ਕੇ ਲਾਲ ਭੁੱਲ ਕੀ ਅਜਿਹੀਆਂ ਮਾਵਾਂ ਇਹਨਾਂ ਦੇ ਹੌਸਲੇ ਵੇਖੋ ਇੰਜ ਟੁਰਦੀ ਵੈਂਦੀ ਏ ਰੋ ਰੋ ਕਿਆ ਦੀ ਵਧੀ ਏ ਤੂੰ ਤੇਰਾ
वाह भाई वाह, मैं सदके मना हो जवाना बुजुर्गों बीबिया दिखड़ी है मेरा ये बादा ਹੌਸਲਾ ਹੁਣ ਔਖਾ ਮੈਂ ਸਾਹਿਬ ਜੀ ਇਹ ਤਾਂ ਮੈਂ ਵਸਦੇ ਦੌਰ ਦਾ ਇੱਕ ਮੰਦਰ ਬਣਾਇਆ ਬਾਬਾ ਜੀ ਮੈਨੂੰ ਵਿਖਿਆ ਹੈ ਬਾਬੇ ਹੋਰੀ ਫਰਮੈਨੋ ਨਿਆਨ ਚਾਹ ਕੇ ਟੁਰ ਪਈ ਅਠਾਰਾਂ ਸਾਲ ਬੁਰਕਿਆਂ ਚ ਪਲੇ ਨਹੀਂ ਰਹੀ ਬਦ ਨਜ਼ਰਾਂ ਤੂੰ ਬਚੈਂਦੀ ਰਹੀ ਸਿਆ ਪੱਟੀ ਮੱਥੇ ਦਬਨ ਆਖਿਆ ਕਹਿ ਬਦ ਨਜ਼ਰ ਦੀ ਨਜ਼ਰ ਨਾ ਲੱਗੀ ਡਾਵੀ ਦੀ ਰਾਤ ਥੰਮ ਪਈ ਸੈਦ ਦੀ ਆਵਾਜ਼ ਆਉਂਦੀ ਥੰਮ ਪਈ ਰਾਤ ਬੀਬੀਆਂ ਦੀ ਦਮ ਪਈ ਰਾਤ ਮੇਰੇ ਬਿਲਾਲ ਨੂੰ ਆਖ ਮੈਨੂੰ ਛੇਕੜੀ ਅਲਾ ਸੁਣਾ ਹੁਸੈਨ ਬਾਦਸ਼ਾਹ ਦਾ ਮਾਮਾ ਖੋਲ ਕੇ ਗੱਲ ਚ ਰੋ ਰੋ ਕੇ ਦਬਦਨ ਸ਼ਾਹ ਫਰਮਾਇਆ ਮੇਰਾ ਦਾੜੀ ਲਾਦਾ ਜਰਾ ਉਰਿਆ ਪੁੱਤਾ ਜਵਾਨ ਪਈ ਰਾਤ ਦਾਮੀਰੀ ਹਾਏ ਹੌਸਲਾ ਤੂੰ ਦੇ ਆਜ਼ਾਨ ਸੁਣ ਗਿੰਦੀ ਪੁੱਪੀਆਂ ਮੈਂ ਤਾਂ ਲਾ ਲੇਗਾ ਇੱਕ ਮਿੰਟ ਰੁਕ ਭਾਈ ਅੱਜ ਕਿਤਵੀ ਮੁਹਰਮ ਬੋਲੋ ਰਾਤ ਕਿਹੜੀ ਹੈ ਦਾ ਮੁਹਰਮ ਕਿਸਮਤ ਵਾਲੀ ਆਖ ਜਿਹੜੀ ਅਗਲੇ ਸਾਲ ਰੋ ਸੀ ਅਕਬਰ ਆਦਾ ਤੇਰੀ ਬੇਣੀ ਨੂੰ ਸੁਣਾਵਾ ਮੇਰੀ ਸੁਣਨ ਵਾਲੀ ਮਦੀਨੇ ਰਹਿ ਗਏ ਜਿਹੜੀ ਆਦੀ ਆਈ ਤੂੰ ਨਰਾ ਹੁਸੈਨ ਫਰਮਾਨੇ ਅਕਬਰ ਤੂੰ ਅਜ਼ਾਨ ਦੇ ਮੈਂ ਵਾਅਦਾ ਕਰਨ ਤੇਰੀ ਭੇਣ ਮਦੀਨੇ ਸੁਣ ਸੀ ਕੋਈ ਬੈਠਾ ਭੇਣੀ ਦੇ ਬਿਰਾ ਅਕਬਰ ਆਦਾ ਬਾਬਾ ਉਹ ਤਾਂ ਮੇਰੀ ਅਜ਼ਾਨ ਸੁਣ ਗਿਣ ਸੀ ਮੈਂ ਉਹਦੇ ਦਾਵੀ ਦੀ ਰਾਤ ਮੈਂ ਨਾ ਸੁਣੇ ਸੈਯਦ ਦੀ ਆਉਂਦੀ ਆ ਤੂੰ ਅਜ਼ਾਨ ਦੇ ਪਿਉ ਵਾਅਦਾ ਕਰਨ ਤੇਰੀ ਅਦਾਨ ਤੇਰੀ ਭੇਣ ਸੁਣ ਸੀ ਤੈਕ ਮੋਜ ਦੇ ਨਾਲ ਭੇਣ ਮਿਲੇ ਸਾਂ ਹੁਣ ਜਿਤਨੇ ਜਵਾਨ ਬੈਠੋ ਤੁਹਾਡੇ ਹਿੱਸੇ ਦੀ ਮੁਕਾਨ ਇਮਤਿਹਾਨ ਨਹੀਂ ਪਿਉ ਦੀ ਗੱਲ ਮੰਨ ਕੇ ਹੁਸੈਨੀ ਬਿਲਾਲ ਇੱਕ ਟਿੱਬੇ ਨਾਲ ਆ ਬੈਠਾ ਪਾਕ ਮਿੱਟੀ ਨਾਲ ਤਜੰਮਮ ਕੀਤਾ ਪਾਣੀ ਤਾਂ ਕੋਈ ਨਾ ਪਾਣੀ ਹੋਇਆ ਛੋਟੇ ਬਿਰਾ ਨੂੰ ਕਿਉਂ ਨਾ ਦੇਵੇ ਜਿਹਦੀ ਭੇਣ ਖਾਲੀ ਜਾਮ ਚਾ ਕੇ ਹਰ ਖੇਮੇ ਚ ਮੈਲੀ ਤਜੰਮਮ ਕਰਕੇ ਹੁਣ ਮੈਨੂੰ ਵੇਖਿਆ ਇੰਜੇ ਸਮਝੋ ਬਈ ਦਾਮੀ ਦੀ ਰਾਤ ਥੰਮਦੀ ਪਈ ਨੇ
ਖਸੂਸਨ ਜਿਹੜੇ ਜਵਾਨ ਬੈਠੇ ਹੋ 18 ਸਾਲ ਦੇ ਕਰੀਆ ਜਵਾਨ, ਸੱਚ ਵਿਆ ਭੇਣੀ ਦੇ ਫਿਰਾ ਹੁਸੈਨੀ ਬਿਲਾਲ ਗੁਲਦਸਤਾ ਆਲਾਂ ਤੇ ਆਇਆ ਹੈ ਕਰਬਲਾ ਦਾ ਵੀਰਾਨਾ ਜੰਗਲ ਤੇ ਡਾਵੀ ਦੀ ਥਮਦੀ ਰਾਤ ਅਲੀ ਅਕਬਰ ਆਲਾਂ ਸ਼ੁਰੂ ਕੀਤੀ ਹੈ ਅੱਲਾਹ ਅਕਬਰ ਜਿਵੇਂ ਅਕਬਰ ਆਖੇ ਅੱਲਾਹ ਅਕਬਰ ਮਦੀਨੇ ਸੁੱਤੀ ਹੋਈ ਆਈ ਤਲੀਆਂ ਟੇਕ ਕੇ ਉੱਠੀਏ ਡਾਡੀ ਦੇ ਪਾਸੇ ਕਰੀਏ ਡਾਡੀ ਹੁਣੇ ਹੁਣੇ ਸੁੱਤੀਆਂ ਮੈਂ ਖਾਬ ਡਿੱਠਾ ਹੈ ਮਾਤਮ ਕਰਕੇ ਆ ਦੀਏ ਵੀਰੀ ਨੂੰ ਕਫਨ ਮੈਂ ਮੰਗੇ ਤਾਤ ਲਹਿਲਕ ਵਲਾ ਕੇ ਖੇਮੇ ਚੋਂ ਨਿਕਲਦਾ ਵੇਖ ਆਏ ਕਰ ਮਾਤਮ ਹੌਸਲਾ ਰੋ ਲੋ ਹੌਸਲਾ ਰੋ ਰੋ ਕੇ ਨਹੀਂ ਖੜੀਏ ਵੀਰ ਨੂੰ ਕਫਨ ਮੈਂ ਪਾਗੇ ਤਾਤ ਲਹਿਲਕ ਵਲਾ ਕੇ ਖੇਮੇ ਚੋਂ ਨਿਕਲਦਾ ਵੇਖ ਆਏ ਜ਼ਹਰਾ ਦੇ ਚੈਨ ਨੂੰ ਮੈਂ ਬਾਬੇ ਹੁਸੈਨ ਨੂੰ ਮੈਂ ਘੋੜੇ ਨਾਲ ਭੱਜਦਾ ਵੇਖ ਆਏ ਸਾਲਾ ਪੁੱਤਰਾਂ ਦੇ ਦੁੱਖ ਨਾ ਵੇਖੇ ਹੌਸਲਾ ਮਰਵੇ ਸੋ ਜਵਾਨਾ ਹੌਸਲਾ ਇਹ ਹੁਸੈਨ ਦਾ ਸਫ਼ਰ ਹੈ ਜ਼ਹਰਾ ਦੇ ਚੈਨ ਨੂੰ ਮੈਂ ਬਾਬੇ ਹੁਸੈਨ ਨੂੰ ਮੈਂ ਘੋੜੇ ਨਾਲ ਭੱਜਦਾ ਵੇਖ ਆਏ ਹਾਏ ਘੋੜੇ ਨਾਲ ਭੱਜਦਾ ਵੇਖ ਆਏ ਉਹ ਖਾਕ ਤੇ ਜਣ ਜਣ ਪਾਉਂਦ ਤੇ ਪੁੱਤਰ ਨੂੰ ਹੱਕ ਲਾ ਦੇ ਹੱਥ ਨਾ ਬੰਨ ਬਾਬਾ ਹੱਥ ਨਾ ਬੰਨ ਹੌਸਲਾ ਬਾਬਾ ਇਹ ਭੇਣ ਦਾ ਖਾਬ ਆਈ ਮੇਰੀ ਸ਼ੈਣ ਇਤਨਾ ਹੌਸਲਾ ਮੰਦੇ ਮੈਂ ਅੱਜ ਤਾਈਂ ਮੁਕੰਮਲ ਸ਼ਹਾਦਤ ਕਦੀ ਨਹੀਂ ਪੜ੍ਹੀ ਸ਼ਾਇਦ ਇਸ ਤੋਂ ਅੱਗੇ ਮੈਂ ਇਤਨਾ ਵਹਿਣ ਕਰਨੇ ਤਾਬੂਤ ਸਾਹਮਣੇ ਲੈ ਆਇਆ ਬਈ ਜਿਸ ਵੇਲੇ ਮੈਂ ਇਸ਼ਾਰਾ ਕਰੇ ਸਾਂ ਅਤੇ ਘਿਨ ਵਿਆ ਮਗਰ ਸਾਹਮਣੇ ਲੈ ਆਓ ਰਸ਼ ਜ਼ਿਆਦਾ ਹੈ ਮੈਨੂੰ ਵਿਖਿਆ ਹੈ ਅਯੋ ਗੱਲ ਕਰਕੇ ਛਣ ਪਈ ਅੱਖਾਂ ਬੰਨ ਹੋਈਆਂ ਮੇਰੀ ਸੈਂ ਤਲੀਆਂ ਮਲੀਆਂ ਬਿਮਾਰ ਦੀਆਂ ਖੁੱਲੀ ਇਹਦੇ ਮਦੀਨੇ ਦੇ ਵਿੱਚ ਬਹਿ ਕੇ ਮਾਤਮ ਕਰਕੇ ਦੀਆ ਹਾਇਓ ਮੇਰਾ ਯੂਸਫ ਤੂੰ ਸੋਹਣਾ ਵੀ ਹਾਇਓ ਮੇਰਾ ਸੋਹਣਾ ਵੀ ਹਾਇਓ ਮੇਰਾ ਅਕਬਰ ਵੀ ਨਾਨੀ ਜਿਹੜਾ ਹੁਣ ਖਾਬ ਡਿੱਠਾ ਹੈ ਮੈਂ ਮਰ ਗਈ ਹਾਂ ਇਹ ਮੰਦਾ ਨਾ ਵੇਖਾ ਉਮੇ ਸਲਵਾ ਦੀ ਹੈ ਬਿਮਾਰ ਹੁਣ ਕਹਿ ਡਿੱਠਾਈ ਮਾਤਮ ਕਰ ਗਿਆ ਦੀਏ ਨਾਨੀ ਅੱਜ ਖਾਬ ਵਿੱਚ ਫੌਜ ਦੇ ਸਲਾਬ ਅਕਬਰ ਨੂੰ ਲਾਦਾ ਵੇਖਿਆ ਕਰੋ ਮਾਤਮ ਕਰੋ ਹੌਸਲਾ ਰੋ ਰੋ ਕੇ ਦੀ ਖੜੀਏ ਨਾਨੀ ਅੱਜ ਖਾਬ ਵਿੱਚ ਫੌਜ ਦੇ ਸਲਾਬ ਵਿੱਚ ਅਕਬਰ ਨੂੰ ਲਾਦਾ ਵੇਖ ਆਏ ਹੱਥ ਹੈ ਸਿਸੀ ਦੇ ਉੱਤੇ ਦੀਦ ਮਦੀਨੇ ਇੱਕ ਵਾਰੀ ਪਿਛਲਾ ਮੰਦਰ ਵੇਖੋ ਨਾ ਹੌਸਲਾ ਹੱਥ ਨਾ ਬੰਨ ਤਾਬੂਤਾਂ ਦਾ ਪਿਆਰਾ ਦੇ ਛੋੜ ਕਮ ਅਜ਼ ਕਮ ਇੱਥੋਂ ਤਾਈਂ ਦਰਾ ਦਿਓ ਚਾ ਹਰ ਜਵਾਨ ਚਾਹੁੰਦਾ ਜੋ ਮੈਂ ਜਵਾਨੀ ਹਟਾਵਾਂ ਮੈਨੂੰ ਮਿੰਬਰ ਦੀ ਕਸਮ ਇਹ ਜਵਾਨੀ ਸਿੱਖਦੀ ਰਹੀ ਹੈ ਜੋ ਮੈਂ ਅਕਬਰ ਨੂੰ ਹਟਾਵਾਂ ਇਹਦਾ ਸੋਹਣਾ ਪੁੱਤਰਾ ਹੁਸੈਨ ਦਾ ਦੇਖੋ ਨੌ ਦਫ਼ਾ ਚੜ੍ਹਾਇਆ ਨੌ ਦਫ਼ਾ ਲਹਾਇਆ ਅਕਬਰ ਮੈਦਾਨ ਵੰਜਿਆ ਸੈਦ ਆਖਿਆ ਵਾਲਾ ਮੈਨੂੰ ਦਾੜੀ ਚੁਮਾਈ ਮਾਨ ਮੈਂ ਸਦਕੇ ਜਾਵਾਂ ਹੌਸਲਾ
ਹੌਸਲਾ ਨਾ ਲਓ ਹੁਸੈਨ, ਕੋਈ ਬੰਦਾ ਖੜਾ ਨਾ ਹੋਵੇ, ਮੈਨੂੰ ਐਨ ਕਰਨ ਦੀ ਵਿਆਹ ਹੈ। ਅੱਲਾ ਨਾ ਕਰੇ ਕਹਿੰਦਾ ਜਵਾਨ ਪੁੱਤ ਮਰ ਵੰਦੇ, ਗੁਸਲ ਮਿਲਦਾ ਰਹਿੰਦਾ ਪਿਓ ਮਈਆ ਦੇ ਨੇੜੇ ਨਹੀਂ ਬਹਿੰਦਾ, ਕਫਨ ਮਿਲਦਾ ਰਹਿੰਦਾ ਪਿਓ ਮਈਆ ਦੇ ਨੇੜੇ ਨਹੀਂ ਬਹਿੰਦਾ। ਜਦੋਂ ਲੋਕ ਜਨਾਜ਼ਾ ਚਾਹ ਕੇ ਕਬਰਿਸਤਾਨ ਦਾ ਟੁਰਦੇ, ਉਹ ਬੁੱਢੜਾ ਪਿਓ ਮਈਆ ਦੇ ਅੱਗੋਂ ਫੜ ਪਾਉਂਦਾ ਹੈ, ਰੋ ਰੋ ਕੇ ਦਾ ਲੋਗੋ ਮੇਰੀ ਬਿਨਾਈ ਮੁਕਦੀ ਵੇ ਨਹੀਂ ਹੈ। ਲੋਕ ਤਸਲੀਆਂ ਦੇ ਨੇ, ਕੋਈ ਹੱਥ ਨੱਪਦਾ ਹੈ, ਕੋਈ ਪਾਣੀ ਵੀ ਮਹਿਲਦਾ, ਰੱਖ ਮੇਰੇ ਸਾਥ ਤੇ ਕੁਰਾਨ ਪੁੱਤਰ ਜਵਾਨ ਨੂੰ ਚਾਹ ਕੇ ਗਰੀਬ ਖੈਮੇ ਆਇਆ, ਭੇੜ ਅੱਗੇ ਵਧੀ ਆਦੀ ਫਈਵਾਲ ਰੋਕਿਆ ਦੀ ਖੜੀਏ, ਜ਼ਹਰਾ ਦਾ ਜਾਇਆ, ਜ਼ਹਰਾ ਦਾ ਜਾਇਆ, ਅੱਲਾ ਵਸਾਇਆ, ਅੱਲਾ ਵਸਾਇਆ, ਅਕਬਰ ਦੇ ਸੀਨੇ ਤੂੰ ਦਰ ਹੱਥ, ਅਕਬਰ ਦੇ ਸੀਨੇ ਤੂੰ ਦਰ ਹੱਥ, ਅਕਬਰ ਦਾ ਸੀਨਾ ਹੌਸਲਾ, ਜਿਤਨਾ ਜਵਾਨ ਖੜੇ ਹੋ ਹੌਸਲਾ ਲੈਣੋ ਸੈ, ਸੱਯਦ ਦੀ ਆਵਾਜ਼ ਲਈ ਭੇਣ ਮੇਰੇ ਪੁੱਤਰ ਦੇ ਸੀਨੇ ਫਲ ਵਰਸੀ ਦਾ ਟੁੱਟ ਗਿਆ, ਭੇਣ ਬਿਰਾ ਦੇ ਪਾਸੇ ਡਿੱਠਾ ਹੈ, ਰੋ ਕੇ ਆ ਦੀਏ ਮੈਂ ਹਾਂ ਮਲੇਸ ਤੂੰ ਵਰਸੀ, ਓ ਤੂੰ ਵਰਸੀ ਕਰ, ਅਗੜੀ ਨੇ ਢੁਕਦੀ ਤਾਕਤ